ਦਾਦਾ ਤੂੰ ਕਿਉਂ ਛੱਡ ਕੇ ਚਲਾ ਗਿਆ ਸਾਨੂੰ? ਤੇਰੇ ਨਾਲ ਸਾਡੀਆਂ 100 ਬਾਰਾਂ ਹੈਗੀਆਂ ਸੀ। ਦਾਦਾ ਲੱਗਦਾ ਅਮਨ ਦਾ ਨਿਸ਼ਾਨ ਚ ਆਉਂਦਾ ਜਿਹੜੀ 2 ਉਂਗਲੀਆਂ ਖੜੀਆਂ। ਦਾਦੇ ਨੂੰ ਕੀ ਹੈ? ਇਹ ਦਾਦਾ ਕਿਤੇ ਪੀਟੀਆਈ ਦੇ ਸਪੋਰਟਰ ਤੇ ਨਹੀਂ ਆ? ਉਹ ਨਹੀਂ, ਪੀਟੀਆਈ ਦਾ ਸਪੋਰਟਰ ਦਾਦੇ ਨੇ ਕਦੀ ਸਿਆਸਤ ਚ ਹਿੱਸਾ ਹੀ। ਕੀ ਹੈ ਥੱਲੇ ਕਿਉਂ ਨਹੀਂ ਹੋ ਰਿਹਾ ਦਾਦੇ ਦਾ ਹੱਥ? ਦਾਦਾ ਕੁਛ ਕਹਿਣਾ ਤੇ ਨਹੀਂ ਚਾਹੁੰਦਾ ਆਪਾਂ ਨੂੰ? ਇਹ ਚੋਸਾ ਪਤਾ ਨਹੀਂ ਕੀ ਆਣਾ ਚਾਹੁੰਦਾ ਤੁਹਾਨੂੰ। ਮੌਲਵੀ ਨੂੰ ਕਾਲ ਕਰਕੇ ਪੁੱਛੋ ਖਾਂ, ਮੌਲਵੀ ਨੂੰ ਤਾਂ ਕਾਲ ਕਰ। ਦਾਦਿਆ ਥੱਲੇ ਕਰ। ਦਾਦੇ ਨੂੰ ਕੀ ਹੈ? ਦਾਦੇ ਦੀ ਉਂਗਲੀਆਂ ਕਿਉਂ ਖੜੀਆਂ? ਮੈਂ ਮੌਲਵੀ ਨੂੰ ਫੋਨ ਕਰਕੇ ਨਾ ਪੁੱਛਣਾ ਵਾ ਕਿਉਂ ਮਸਲਾ ਕੀ ਹੈ। ਮੈਂ ਤਾਂ ਦਾਦੇ ਨੂੰ ਪੁੱਛਣ ਆਇਆ ਸੋ। ਹੈਲੋ, ਮੈਨੂੰ ਪੁੱਛਣਾ ਵਾ ਮੌਲਵੀ ਸਾਹਿਬ ਨੂੰ ਨਾ ਕਿ ਮਸਲਾ ਕੀ ਹੈ ਤੇ ਕੀ ਵਜ੍ਹਾ ਹੈਗੀ ਆ। ਅਸਲਾਮ ਅਲੈਕੁਮ ਮੌਲਵੀ ਸਾਹਿਬ। ਵਾਲੇਕੁਮ ਅਸਲਾਮ ਮੌਲਵੀ ਸਾਹਿਬ, ਕੀ ਹਾਲ ਹੈ? ਠੀਕ ਹੋ? ਠੀਕ ਠਾਕ ਪੁੱਤਰ, ਤੁਸੀਂ ਸੁਣਾਓ? ਠੀਕ ਠਾਕ। ਅੱਛਾ ਮੌਲਵੀ ਸਾਹਿਬ, ਹੈ ਦਾਦੇ ਦੀ ਡੈਥ ਹੋ ਗਈ ਸੀ, ਤੁਹਾਨੂੰ ਪਤਾ ਚੱਲਾ ਹੋਣਾ, ਐਲਾਨ ਕਰਾਉਣ ਆਇਆ ਸੀ ਮੁੰਡਾ। ਮੌਲਵੀ ਸਾਹਿਬ, ਉਹ ਨਾ ਦਾਦੇ ਦੀ ਜਿਹੜੀ 2 ਉਂਗਲਾਂ ਹੈਗੀਆਂ ਨੇ ਨਾ ਤੇ ਹੱਥ, ਉਹ ਖੜਾ ਹੈਗਾ, ਉਹ ਅਸੀਂ ਬਹਿਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਬਹਿੰਦਾ ਹੀ ਨਹੀਂ ਪਿਆ। ਇਹਦਾ ਕੀ ਹਾਲ ਹੈ? ਹੁਣ ਬੜੀ ਕੋਸ਼ਿਸ਼ ਕਰ ਰਹੇ ਹਾਂ ਬਿਠਾਉਣ ਦੀ। ਅੱਛਾ ਠੀਕ ਹੈ, ਤੁਸੀਂ ਮੈਨੂੰ ਭੇਜੋ ਨੰਬਰ, ਮੈਂ ਉਹਨਾਂ ਨਾਲ ਰਾਬਤਾ ਕਰਨਾ ਵਾ। ਦਾਦੇ ਦੀ ਉਂਗਲਾਂ ਥੱਲੇ ਹੀ ਨਹੀਂ ਹੁੰਦੀਆਂ ਪਈਆਂ। ਮੈਨੂੰ ਮੈਸੇਜ ਕਰੋ, ਮੈਂ ਉਹਨਾਂ ਨਾਲ ਗੱਲ ਕਰਨਾ। ਦਾਦੇ ਦੀ ਫੇਰ ਹੱਥ ਥੱਲੇ ਕਰੇ ਨਾ ਯਾਰ, ਦਾਦੇ ਥੱਲੇ ਕਰ, ਦਾਦਾ ਥੱਲੇ ਕਰ ਲਾ। ਇਹ ਦਾਦੇ ਦਾ ਹੱਥ ਹੈ ਕਿ ਨਲਕੇ ਦੀ ਹੱਥੀ ਹੈ ਜਿਹੜੀ ਅਸੀਂ ਤਾਂ ਹੋ ਜਾਂਦੀ ਹੈ? ਕੀ ਗੱਲ ਦਾਦੇ ਨੂੰ? ਇੱਕ ਮਿੰਟ ਠਹਿਰੋ, ਨੰਬਰ ਆਇਆ, ਮੈਂ ਨੰਬਰ ਨਾਲ ਗੱਲ ਕਰਨਾ। ਜਲਦੀ ਕਰ। ਅਸਲਾਮ ਅਲੈਕੁਮ ਡਾਕਟਰ ਸਾਹਿਬ। ਡਾਕਟਰ ਸਾਹਿਬ, ਮੌਲਵੀ ਸਾਹਿਬ ਨੇ ਤੁਹਾਡਾ ਨੰਬਰ ਦਿੱਤਾ ਸੀ ਮੈਨੂੰ, ਤੇ ਮੇਰੇ ਦਾਦਾ ਬਹੁ ਦੀ ਹੋ ਗਈ ਡੈਥ, ਤੇ ਕਾਫੀ ਦੇਰ ਹੋ ਗਈ ਹੈ ਨਾ, ਹੁਣੇ 3-4 ਘੰਟੇ ਗੁਜ਼ਰ ਗਏ ਨੇ। ਉਹਨਾਂ ਦਾ ਨਾ ਹੱਥ ਜਿਹੜਾ ਹੈਗਾ ਨਾ, ਸਿੱਧਾ ਹੱਥ, ਉਹ 2 ਉਂਗਲਾਂ ਤੇ ਹੱਥ ਖੜਾ ਹੋਇਆ, ਅਸੀਂ ਉਹਨੂੰ ਬਿਠਾਉਂਦੇ ਹਾਂ, ਉਹ ਫਿਰ ਉੱਤੇ। ਅੱਛਾ ਅੱਛਾ, ਟੀਕਾ ਮਿਲੇਗਾ? ਠੀਕ ਹੈ। ਅੱਛਾ ਅੱਛਾ, ਜ਼ਿੰਦਾ ਹੋ ਜਾਣਗੇ 2 ਮਿੰਟ ਵਾਸਤੇ? ਚਲੋ ਠੀਕ ਹੈ। ਟੀਕਾ ਕਿੰਨੇ ਦਾ ਆ ਜਾਏਗਾ? ਅੱਛਾ ਚਲੋ ਠੀਕ ਹੈ, ਓਕੇ ਠੀਕ ਹੈ, ਠੀਕ ਹੋ ਗਿਆ, ਓਕੇ ਓਕੇ ਡਾਕਟਰ ਸਾਹਿਬ, ਮਿਹਰਬਾਨੀ। ਜਾ ਯਾਰ, ਸ਼ੁਕਰ, ਟੀਕਾ ਫੜੀ ਲਿਆ ਯਾਰ, ਉੱਥੋਂ ਡਾਕਟਰ ਨੇ ਟੀਕਾ ਦਿੱਤਾ, ਉਹ ਮੈਂ ਤੈਨੂੰ ਮੈਸੇਜ ਕਰਦਾ ਪਿਆ ਵਾਂ, ਉਹ ਟੀਕਾ ਲਿਆ। ਆ 2 ਲੱਖ ਰੁਪਏ ਦਾ ਟੀਕਾ ਹੈ, ਤੇ ਮੈਂ ਪੈਸੇ ਅਕਾਊਂਟ 'ਚ ਉਹਦੇ ਨਾਲ ਟ੍ਰਾਂਸਫਰ ਕਰਦਾ ਪਿਆ ਵਾਂ,
ਆ ਵੇਖ ਚਲੋ ਮੈਂ ਉਹਦੇ ਅਕਾਊਂਟ ਤੋਂ ਸਿਕਾਰ ਤੇ ਮੈਂ ਟੀਕਾ ਲਾਇਆ ਉਹਦੇ ਕੋਲ ਟੀਕਾ ਫੜ ਲਿਆ ਜਾ ਸ਼ੁੱਕਿਆ ਜਲਦੀ ਭੱਜ ਕੇ ਜਾਈਂ ਤੇ ਜਲਦੀ ਆਈਂ ਟੀਕਾ ਲਾਓ ਜਲਦੀ ਟੀਕਾ ਲਾਓ ਇੰਤਕਾਲ ਤੇ ਰਜਿਸਟਰੀ ਮੇਰੀ ਸੰਦੂਕ ਚ ਪਈ ਹੈ ਉਹ ਲੈ ਲੋ ਦਾਦਾ ਤੇ ਖੁਸ਼ਖਬਰੀ ਸੁਣਾ ਗਿਆ ਦੋ ਮੁਰੱਬੇ ਜ਼ਮੀਨ ਤੈਨੂੰ ਦੇ ਦੋ ਮੁਰੱਬੇ ਜ਼ਮੀਨ ਦੇਗੀ ਅੱਧੀ ਆ ਕਿ ਸਾਡਾ ਵੀ ਬਜ਼ੁਰਗ ਲਟਕੇ ਦਿਆ ਯਾਰ ਸਾਨੂੰ ਵੀ ਕੋਈ ਸ਼ਾਇਦ ਦੇ ਜਾਵੇ ਯਾਰ ਦਾਦਾ ਮੇਰਾ ਦੋ ਦਾਦਿਆ ਠੀਕ ਹੈ ਚੋਈ ਸਾਹਿਬ ਮੈਂ ਨਿਕਲਣਾ ਤੁਸੀਂ ਤੇ ਫਿਰ ਦੋ ਮੁਰੱਬੇ ਦੀ ਖੁਸ਼ੀਆਂ ਮਨਾਓ ਸਾਡਾ ਤੇ ਫਿਰ ਅੱਲਾ ਬਾਰੇ ਦਾਦਾ ਚੌਧਰੀਆਂ ਦਾ ਦਾਦਾ ਤੀਆ ਮੋਇਆ ਹਾ ਤੇ ਉਸ ਤੀਆ ਦੋ ਕਿਲੜੇ ਦੇ ਛੱਡਣ ਨੂੰ ਨਾਨੂ ਨਹੀਂ ਛੱਡੋ ਲਿਆ ਦਿਆ ਦੇਖੋ ਸਾਹਮਣੇ ਪਾਣੀ ਦਾ ਗਿਲਾਸ ਦੇ ਦੇ ਪਾਣੀ ਆਵਾਜ਼ ਤੇਰੀ ਬਦਲੀ ਹੋਈ ਕਿ ਆਵਾਜ਼ ਚ ਮੈਡਾ ਫਿਰਿਆ ਹੋਇਆ ਈ ਦਾਥਾ ਮਰਿਆ ਹੈ ਉਹਨਾਂ ਦਾ ਤੇ ਉਹਨਾਂ ਨੂੰ ਚੰਗਾ ਦੀਆਂ ਵੀਰ ਕਰ ਗਿਆ ਸਾਡਾ ਦਾਦਾ ਤੇ ਇੱਥੇ ਕਿੱਲੇ ਠੋਕ ਕੇ ਪਿਆ ਹੋਇਆ ਸਲੂਤੀਆ ਮੂੰਹ ਜਿਵੇਂ ਗਾ ਵਾਲਾ ਮਾਲਟਾ ਆਉਂਦਾ ਪਿਆ ਹੋਇਆ ਦੇਵੇ ਦੇ ਮੂੰਹ ਕਾਨੇ ਦੀ ਸ਼ਕਾਲ ਵਾਲਾ ਕੋਈ ਸਾਨੂੰ ਸ਼ਾਇਬ ਦੇ ਜਾਂਦਾ ਇੱਥੇ ਦੇ ਕੋਈ ਤੇ ਦੇਖ ਦੋ ਤਿੰਨ ਕਿਲੜੇ ਦੀਆ ਦੇ ਜਾਂਦਾ ਪਿਆ ਖਾ ਖਾ ਅੱਖੇ ਦੀਆ ਕਦਾਂ ਹੀ ਰੰਗੀਨ ਕੀਤੀ ਖਲਾ ਤਿਆਂ ਦਾ ਆਣ ਸਾਡੇ ਸਿਰ ਤੇ ਅਜ਼ਾਬ ਬਣਿਆ ਹੋਇਆ ਸਿਰ ਅਸੀਂ ਇਸ ਜਿਵੇਂ ਦੀਆ ਲੋ ਬਾਲਾਂ ਹਿਲ ਕੁੱਟੀ ਹੁੰਦੀ ਆ ਜਾਤੀਆ ਕੋਈ ਨਾ ਰੋ ਸ਼ਾਲਾ ਮਰਦਾ ਦੀਆ ਦਾਦਾ ਕੋਈ ਸਾਨੂੰ ਸ਼ਾਇਬ ਦੇ ਜਾਂਦਾ ਚੌਧਰੀਆਂ ਦੇ ਤੇ ਸਹੀ ਰੰਗ ਲੱਗ ਗਏ ਹਨ ਮੌਲਾ ਸਾਨੂੰ ਵੀ ਕਦੀ ਕੋਈ ਰੰਗ ਲਾਸੇ ਕੌਣ ਆ ਆ ਜਾ ਲਾ ਕੇ ਆ ਗਾ ਮੀਆਂ ਵਾਲਕਮ ਸਲਾਮ ਹੋਰ ਕੀ ਹਾਲ ਹੈ ਸ਼ੁਕਰ ਅੱਲਾ ਦਾ ਬਹੁ ਜੀ ਕੀ ਹੋਇਆ ਕਿਉਂ ਪਰੇਸ਼ਾਨ ਬੈਠੇ ਭਾਜੀ ਰਾਹ ਸਾਹਿਬ ਕੀ ਤੈਨੂੰ ਗੱਲ ਸੁਣਾਵਾਂ ਉਹਨਾਂ ਚੌਧਰੀਆਂ ਦਾ ਬੁੱਢੋੜ ਮਰਿਆ ਏ ਤੇ ਉਹਨਾਂ ਨੂੰ ਦੋ ਮੁਰੱਬੇ ਜ਼ਮੀਨ ਤੇ ਦੇ ਗਿਆ ਉਸਤਾਦ ਦੋ ਮੁਰੱਬੇ ਜ਼ਮੀਨ ਪਰ ਮਲਕਾਂ ਦੇ ਨਾਲ ਪਾਇਆ ਸੁ ਉਹ ਬੁੱਢੜ ਮਰਿਆ ਉਹ ਦੋ ਮੁਰੱਬੇ ਉਹਨਾਂ ਦੇ ਜ਼ਮੀਨਾਂ ਦੇ ਮੈਂ ਕਬਜ਼ਾ ਕਰ ਲਓ ਤੇ ਰਜਿਸਟਰੀ ਦੇ ਇੰਤਕਾਲ ਵਗੈਰਾ ਸਾਰੇ ਉਹਨੇ ਦੇ ਸੰਦੂਕ ਦੀ ਉਸ ਬੁੱਢੜ ਸੰਭਾਲ ਕੇ ਰੱਖੀ ਹੋਈ ਆ ਉਹਦੇ ਜਾਣਾ ਚੈੱਕ ਕਰ ਬੁੱਢੜੇ ਦੀ ਅੱਛਾ ਦੇਖ ਸਾਡਾ ਬੁੱਢੜਾ ਇਹਦਾ ਉਹਦਾ ਮੂੰਹ ਐਂ ਜਿਵੇਂ ਦਿਆ ਕਿਸੇ ਆਟੇ ਚ ਪੇੜਾ ਛਿਕਿਆ ਹੁੰਦਾ ਉਹ ਦੀਆ ਪਿਆ ਹੋਇਆ ਖਾਗ ਦਾ ਮਰੀਜ਼ ਦੀਆ ਮਰੇ ਆ ਕੋਈ ਸਾਨੂੰ ਵੀ ਸ਼ਾਇਬ ਹੈ ਦੇ ਜਾਂਦਾ ਪਿਆ ਹੋਇਆ ਹੁੰਦਾ ਨੱਕ ਕਈ ਜਿਵੇਂ ਮੁਲਤਾਨੀ ਖੁੱਸਾ ਹੁੰਦਾ
ਮਰਿਆ ਹੋਇਆ ਕਿਵੇਂ ਦੇ ਗਿਆ? ਉਹ ਰਾਓ ਸਾਹਿਬ, ਉਹ ਮਰਿਆ ਉਹਨਾਂ ਦਾ ਬੁੱਲਾ, ਉਸ ਤੇ ਦੋ ਉਂਗਲੀਆਂ ਐਂ ਖੜੀਆਂ ਕਰ ਦਿੱਤੀਆਂ, ਜਿਵੇਂ ਦੀ ਨਲਕੇ ਦੀ ਹੱਥੀ ਨੀ ਖੜੀ ਹੁੰਦੀ, ਐਂ ਖੜੀਆਂ ਕਰ ਦਿੱਤੀਆਂ। ਅੱਛਾ, ਤੇ ਉਹ ਉਹਨਾਂ ਨਾ ਮੌਲਵੀ ਨੂੰ ਇੱਕ ਕਾਲ ਕੀਤੀ, ਮੌਲਵੀਆਂ ਦਾ ਜਿਹੜੇ ਬੰਦੇ ਦੀ ਦੋ ਉਂਗਲੀਆਂ ਐਂ ਖੜੀਆਂ ਹੋਵੇ, ਉਹਦਾ ਮਤਲਬ ਹੈ ਕੋਈ ਇਹਦੀ ਖੁਆਇਸ਼ ਦੂਰੀ ਰਹਿ ਗਈ ਆ। ਉਹ ਮੌਲਵੀ ਨੇ ਮਸ਼ਵਰਾ ਦਿੱਤਾ, ਬਾਹਰਲੇ ਮੁਲਕ ਇੱਕ ਟੀਕਾ ਢਿੰਦਾ 2 ਲੱਖ ਦਾ, ਉਹ ਇਹਨੂੰ ਮੰਗਵਾ ਕੇ ਲਾਓ, ਇਹ 2 ਮਿੰਟ ਜਾਗ ਸੀ, ਇਹ ਦੱਸ ਜਾਸੀ ਵੀ ਉਹ ਦੋ ਉਂਗਲੀਆਂ ਦਾ ਕੀ ਮਕਸਦ ਹੈ, ਕਿਉਂ ਖੜੀਆਂ। ਉਹ ਉਸਤਾਦ ਜੀ ਉਹਨੇ ਟੀਕਾ ਲੈ ਆਂਦਾ, ਮੈਂ ਟੀਕਾ ਲੈ ਆਇਆ ਜਾ ਕੇ, ਮੈਂ ਉੱਥੇ ਹੀ ਹੱਸੋ। ਉਹ ਉਸਤਾਦ ਟੀਕਾ ਲੈ ਕੇ ਉਹਨੂੰ ਲਾਇਆ ਨਾ, ਬਾਬਾ ਉਠੀਜਾ ਦਿਆ ਬਾਬੇ ਤੇ ਐਂ ਉਸਤਾਦ ਜੀ ਐਂ ਉਠੀਜਾ ਇੱਕ ਵਾਰੀ, ਉਸ ਆਖਿਆ ਮੇਰੇ ਬੱਚਿਓ, 2 ਮੁਰੱਬੇ ਮਲਕਾਂ ਦੀ ਜ਼ਮੀਨ ਨਾ ਪਏ ਹੋਏ ਨੇ, ਜਾ ਕੇ ਉਹਦੇ ਤੇ ਕਬਜ਼ਾ ਕਰ ਲਓ, ਉਹਦੀ ਇੰਤਕਾਲ ਰਜਿਸਟਰੀ ਮੇਰੇ ਸੰਦੂਕ ਵਿੱਚ ਪਈ ਨੇ। ਤੈਨੂੰ ਕੀ ਪਰੇਸ਼ਾਨੀ ਹੈ, ਜਿਹਨੂੰ ਅੱਲਾ ਦੇਵੇ। ਬਸ ਜੀ ਰਾਓ ਸਾਹਿਬ, ਅਸੀਂ ਇਹਦੇ ਉਹ ਮਰ ਜਾਵੇ ਦੀ ਪਿਆ ਹੋਏ, ਉਹਦੀ ਹੁਣ 70-80 ਦੇ ਸਾਲ ਉਮਰ ਹੋਈ ਕਲੀ, ਹੁਣ ਸਾਡੇ ਪਿਛਲੇ ਆਪਦੇ ਬਾਰੇ ਸੋਚ ਜਾਵੇ। ਅੱਲਾ ਕਰੇ ਮਾਰੀ ਜਾਵੇ ਤੀ ਐਵੇਂ ਦਾ ਬੁੜੋੜ। ਉਹ ਦਾਦਾ ਕੀ ਹੋਇਆ ਤੈਨੂੰ? ਉਹ ਦਾਦਾ ਕੀ ਹੋਇਆ ਪੁੱਤਰ? ਹਾਂ, ਮੈਨੂੰ ਲੱਗਦਾ ਮੇਰੇ ਥੋੜੇ ਸਨ। ਹਾਂ ਹਾਂ ਦਾਦਾ, ਕੋਈ ਨੀ ਕੋਈ ਨੀ, ਬਾਹਰ ਤੈਨੂੰ ਲੈ ਚੱਲਣਾ ਆ ਖੁੱਲੀ ਫਿਜ਼ਾ ਚ, ਪੁੱਤਰ ਕੋਈ ਨੀ ਨਹੀਂ ਮਰਨਾ ਤੂੰ, ਤੈਨੂੰ ਬਾਹਰ ਲੈ ਚੱਲਣੇ ਆ। ਦਾਦੇ ਦੀ 2 ਉਂਗਲੀਆਂ ਖੜੀਆਂ ਨੇ। ਰੋ ਸਾਹਿਬ, ਇਹ ਮੇਰਾ ਦਾਦਾ। ਓ ਦਾਦੇ ਨੂੰ ਕੀ, ਦਾਦੇ ਦੀ 2 ਉਂਗਲੀਆਂ ਖਲੀਆਂ ਹੋ ਗਈਆਂ ਨੇ, ਮੁਲਕੋ ਖੁਦਾ ਦਿਓ ਏ ਮੈਨੂੰ ਵੀ ਕੋਈ ਸ਼ਾਇਦ ਦਿਓ ਨੇ। ਦਾਦਾ ਇਸੀ ਦੀਆਂ ਕਾਰਨਾ ਸੱਟੀ ਨਕਲੋ ਵੀ ਖੁਦਾ ਦਾ ਨਾ ਹੀ ਦਿਆ ਜਿਸੇ ਨੇ। ਹਾਂ ਚੰਗਾ ਜੀ, ਮੈਂ ਚੱਲਣਾ, ਤੁਸੀਂ ਕਰੋ। ਹਾਂ ਮੈਂ ਵੀ ਹੁਣ ਕਦੇ ਫੋਨ ਕਰਨਾ, ਟੀਕਾ ਸਦਵਾਨ, ਮੈਂ ਵੀ ਟੀਕਾ ਹੁਣ ਲਿਆਉਣਾ ਹਾਂ ਤੇ ਸਦਵਾਨਾ ਹਾਂ ਦਾਦੇ ਨੂੰ। ਨਹੀਂ ਛੰਨੋ, ਆ ਮੈਨੂੰ ਫੋਨ ਦੇ ਦੇ। ਹੈਲੋ ਡਾਕਟਰ ਸਾਹਿਬ, ਆ ਮੇਰਾ ਵੀ ਇੱਕ ਟੀਕਾ ਪਾਰਸਲ ਕਰ ਦਿਆ ਹੈ, ਪੈਸੇ ਮੈਂ ਤੈਨੂੰ ਬਸ ਹੁਣੇ 1.5 ਘੰਟੇ ਚ। ਹਾਂ ਮੈਂ ਘਰ ਬਾਹਰ ਦਾ ਸਾਰਾ ਸਮਾਨ ਫੂਕ ਫੁਕਾ ਕੇ ਤੈਨੂੰ ਵੇਚਣਾ, ਵੇਚਣਾ ਪੈਸੇ ਮੈਂ ਵੇਚਣੇ ਆਦੀ ਘਰ ਬਾਰ ਸਾਰਾ ਜ਼ਮੀਨ। ਹਾਂ ਬਸ ਉਹ ਟੀਕਾ ਤੂੰ ਤਿਆਰ ਰੱਖ, ਦਾਦਾ ਮਰ ਗਿਆ ਸੁਣ ਲਈ ਰੱਬ ਮੇਰੀ। ਹਾਂ ਚਲੋ ਠੀਕ ਹੈ, ਮੈਂ ਆ ਰਿਹਾ ਤੇਰੇ ਕੋਲ ਟੀਕਾ ਲਵੇਣ। ਓਕੇ ਨਹੀਂ ਛੰਨੋ, ਘਰ ਬਾਰ ਸਾਰਾ ਸਮਾਨ ਬਾਨ, ਘਰ ਫੂਕੂ ਹੈ ਆਪਾਂ ਸਮਾਨ ਸਮੈਤ ਹੀ ਘਰ ਫੂਕੂ ਮੈਂ। ਹੈਲੋ ਹਾਂ ਜਨਾਬ, ਉਹ ਯਾਰ ਮੈਂ ਤਾਂ ਘਰ ਵੇਚਣਾ ਸਮਾਨ ਸਮੈਤ ਹੀ ਘਰ ਫੂਕਣਾ ਯਾਰ, ਤੇ ਮੈਨੂੰ ਦਸਤੀ ਪੈਸੇ ਲੈ ਦੇ
ਜਲਦੀ ਆ, ਜਿੱਥੇ ਹੀ ਆ ਜਲਦੀ ਪਹੁੰਚ, 1 ਮਿੰਟ ਤੂੰ ਪਹਿਲੇ ਪਹੁੰਚ, ਜਲਦੀ ਜਲਦੀ ਆ ਜਾ ਆ ਜਾ ਆ ਜਾ, ਪੈਸੇ ਲਈ ਆਵੀ ਯਾਰ, ਲਾਜ਼ਮੀ ਜਿਤਨੇ ਹੀ ਨਹੀਂ ਲਈ ਆ ਲਈ ਆ। ਇਹ ਮੇਰੇ ਮੌਲਾ ਮੇਰੀ ਵੀ ਸੁਣੀ ਤੋਂ ਹੈ, ਦਾਦਾ ਮੋਇਆ ਹੈ, ਦੋ ਉਂਗਲੀ ਖੜੀਆਂ ਨੇ ਉਹਦੀਆਂ ਵੀ, ਤੇ ਸਾਨੂੰ ਵੀ ਕੋਈ ਨਾ ਕੋਈ ਸ਼ਾਇਦ ਦੇ ਜਾਸੀ। ਓ ਪ੍ਰੋਪਰਟੀ ਡੀਲਰ, ਓ ਜਨਾਬ, ਵਾਲੇਕੁਮ ਸਲਾਮ ਜੀ, ਕੀ ਹਾਲ ਹੈ? ਠੀਕ ਠੀਕ ਠਾਕ, ਖੈਰੀਅਤ ਹੈ? ਇੰਨੀ ਐਮਰਜੈਂਸੀ ਵਿੱਚ ਦਾ ਐਮਰਜੈਂਸੀ ਯਾਰ, ਆ ਘਰ ਤੋਂ ਮੇਰੇ ਪਹਿਲੇ ਵੇਖਿਆ ਹੀ ਹੋਇਆ, ਆ ਇਹ ਮੈਂ ਵੇਚਣਾ ਤੇ ਮੈਨੂੰ ਜਲਦੀ ਪੈਸੇ ਦੇ। ਹੋਇਆ ਕੀ ਹੈ? ਕੌਣ ਪਿਆ? ਦਾਦਾ ਮੇਰਾ ਫੌਤ ਹੋ ਗਿਆ, ਇਹਦੀਆਂ ਦੋ ਉਂਗਲੀ ਖੜੀਆਂ, ਚੋਟੀ ਘਾਟਿੰਦਾ ਉਹ, ਇਹਨੂੰ ਲਵਾ ਕੇ 2 ਮਿੰਟ ਜਾ ਕੇ ਸੀ, ਦੱਸੀ ਮੇਰੀ ਦੋ ਉਂਗਲੀਆਂ ਕਿਉਂ ਖੜੀਆਂ, ਤੂੰ ਮੈਨੂੰ ਜਲਦੀ ਦੇ ਕੋਈ ਪੈਸੇ। ਯਾਰ ਮੇਰੇ ਕੋਲ ਪੈਸੇ ਹੈਗੇ ਤਾਂ ਨਹੀਂ, ਮੇਰੇ ਅਕਾਊਂਟ 'ਚ ਹੈਗੇ ਨੇ, ਮੈਂ ਟ੍ਰਾਂਸਫਰ ਕਰ। ਚੱਲ ਮੇਰੇ ਅਕਾਊਂਟ 'ਚ ਟ੍ਰਾਂਸਫਰ ਕਰ ਦੇ, 2 ਲੱਖ ਤੇ ਕਰ ਦੇ ਨਾ, ਬਾਕੀ ਆਪਾਂ ਬਾਅਦ 'ਚ ਕਰ ਲੈਨੇ ਆ। ਚੱਲ ਮੈਂ ਹੁਣੇ ਆਪਣੇ ਦਫ਼ਤਰ ਪਹੁੰਚ ਕੇ ਤੇਰੇ ਅਕਾਊਂਟ 'ਚ ਮੈਂ ਪੈਸੇ ਟ੍ਰਾਂਸਫਰ। ਚਲੋ ਠੀਕ ਹੈ, 2 ਲੱਖ, ਲੇਕਿਨ ਤੂੰ ਅਗਲੇ ਘੰਟੇ ਵਿੱਚ ਸਮਾਨ ਚੁੱਕ ਕੇ ਤੂੰ ਬਾਹਰ ਹੋ ਜਾ ਮੇਰਾ ਭਾਈ। ਠੀਕ ਹੋ ਗਿਆ, ਮੈਂ ਤੈਨੂੰ ਪਿਆਣਾ ਹੁਣੇ, ਆ ਹੁਣੇ ਸਮਾਨ ਅਸ ਚੱਕ ਕੇ ਬਾਹਰ। ਹਾਂ ਮੈਂ ਜਾ ਰਿਹਾ, ਮੈਂ ਤੇਰੇ ਅਸੀਂ ਆ ਮਈਆ 'ਚ ਬਾਹਰ ਰੱਖ ਲੈਨੇ ਤੂੰ ਆਣਾ, ਮੈਂ ਤੇਰੇ ਅਕਾਊਂਟ 'ਚ ਪੈਸੇ ਭੇਜ ਰਿਹਾ। ਚਲੋ ਠੀਕ ਹੋ ਗਿਆ। ਪੈਸੇ ਆਵਣ ਜਲਦੀ, ਡਾਕਟਰ ਨੂੰ ਕਰਾਂ ਸੈਂਡ ਤੇ ਟੀਕਾ ਲੈ ਆਵਾਂ, ਪੁੱਛਾਂ ਦਾਦੇ ਕੋਲ। ਦਾਦੇ ਦੇ ਮੂੰਹ ਤੇ ਰੂਪ ਤੇ ਬੜਾ ਚੜਿਆ, ਨਾਲ ਤਿੱਲੇ ਵਾਲਾ ਖੁੱਸਾ ਪਾਇਆ ਹੁੰਦਾ ਨਾ, ਬੜਾ ਜੱਚੇ ਆ ਦਾਦੇ ਨੂੰ। ਆ ਗਏ ਜਲਦੀ ਡਾਕਟਰ ਨੂੰ ਸੈਂਡ ਕਰਕੇ ਉਹਦੇ ਕੋਲ ਟੀਕਾ ਮੰਗਾਵਾਂ। ਚੱਲ ਏ ਆ ਡਾਕਟਰ ਨੂੰ ਸੈਂਡ ਹੋਊਗਾ। ਡਾਕਟਰ ਸਾਹਿਬ ਤੁਹਾਡੇ ਲਈ ਪੈਸੇ ਆ ਗਏ, ਹਾਂ ਆ ਜਾਓ। ਆ ਡਾਕਟਰ ਸਾਹਿਬ ਨੇ ਟੀਕਾ ਭੇਜਿਆ ਬਾਈ। ਆ ਅੱਛਾ, ਸਮਾਨ ਪੈਕ ਕਰ ਲਿਆ, ਜਲਦੀ ਚਲੀ ਆ, ਦਾਦੇ ਦੀ ਮੰਜੀ ਬਾਹਰ ਜੁਗੀਆਂ ਟੱਪਾ ਵੀ ਹੈ, ਆ ਪ੍ਰੋਪਰਟੀ ਡੀਲਰ ਹੁੰਦਾ ਵੀ ਘੰਟੇ ਦਾ ਟਾਈਮ ਦੇ ਗਿਆ, ਜਲਦੀ ਆ ਜਲਦੀ, ਬਾਬੇ ਦਾਦੇ ਨੂੰ ਚਾਲ ਜਾਵੀਏ। ਹਾਂ ਅੱਛਾ ਨਾ, ਜਲਦੀ ਸਮਾਨ ਸਮੂਨ ਪੈਕ ਕਰ ਚਲੀ ਆ, ਦਾਦੇ ਦੀ ਬੰਜੀ ਉੱਤੇ ਜੁਗੀਆਂ ਠੱਪਾ ਵੀ ਹੈ, ਪ੍ਰੋਪਰਟੀ ਡੀਲਰ ਕਬਜ਼ਾ ਕਰ ਲੈਣਾ ਘੰਟੇ ਦੇ ਵਿੱਚ, ਜਲਦੀ ਆ ਜਾ ਜਲਦੀ, ਦਾਦੇ ਨੂੰ ਲੈ ਚਲੀਏ। ਦਾਦਾ ਕਿਵੇਂ ਰੂਪ ਚੜਿਆ ਹੈ, 2 ਉਂਗਲੀਆਂ ਖੜੀਆਂ ਹੋਈਆਂ ਜੀ, ਆ ਮੇਰੇ ਦਾਦੇ, ਮੇਰੇ ਦਾਦੇ ਦੀ ਬਾਡੀ ਵੇਖ, ਜਿਵੇਂ ਸੈਂਡ ਮਾਰਕ ਬਾਡੀ ਹੁੰਦੀ ਹੈ ਮੇਰੇ ਦਾਦੇ ਦੀ ਜੀ। ਅੱਛਾ ਮਨਾਵਾਂ ਟੀਕਾ, ਆਪਾਂ ਮੁੜ ਵੇਖਣੇ ਹੁਣੇ ਡਿੰਦੇ ਰੁਪਈਏ। ਹਾਂ ਮੇਰੇ ਸੋਹਣੇ ਦਾਦਾ, ਕੀ ਹੋਇਆ, 2 ਉਂਗਲੀ ਕਿਉਂ ਖੜੀਆਂ? ਤੂੰ ਮੈਂ ਸੀਗੜ ਦੇ ਦੋ ਕਸ਼ ਨੂੰ ਤਰਸਨਾ ਪਿਆ ਤੇ ਤੂੰ ਸੀਗੜ ਵੀ ਨੀ ਲਾਈ ਜਾਂਦੇ ਜੀ, ਜਾ ਮੇਰੀ ਸੰਦੂਕ ਚ ਸੀਗੜ ਪਈ ਲਿਆ ਕੇ ਦੇ, ਉਹ ਲਾਇਆ ਤੇ। ਓ ਮਰੇ ਦਾਦਾ, ਮੈਂ ਸਾਰੀ ਜ਼ਮੀਨ ਜਦਾਦ ਵੇਚ ਲਈ ਤੇਰੇ, ਸਾਰੀ ਪ੍ਰੋਪਰਟੀ ਵੇਚ ਕੇ ਤੇਰੇ ਵਾਸਤੇ ਟੀਕਾ ਸਦਵਾਇਆ, ਜਾ ਦਾਦਾ ਤੂੰ ਮੇਰੀਆਂ ਰੜੀਆਂ ਤੇ ਪਾਣੀ ਫੇਰ ਛੱਡਿਆ, ਜਾ ਦਾਦਾ ਤੇਰਾ ਦਾ ਤੈਨੂੰ ਨਾ ਨਸੀਬ ਹੋਵੇ ਜੰਨਤ, ਤੈਨੂੰ ਦੋਦਾ ਕਿੱਚੀ ਪਵਲ ਪਵੇਣ ਉੱਥੇ, ਤੈਨੂੰ ਦੀਆ ਬੁੰਨਣ ਮੈਂ ਚੋ ਕੜਾਈਆਂ ਦੇ ਵਿੱਚ, ਤੈਨੂੰ ਦੋਦਾ ਕਿੱਚੀ ਪਵੇਣ ਪਵਲੇ, ਲੱਖ ਲਾਣਾ ਤੇਰੀ ਜ਼ਿੰਦਗੀ ਤੇ, ਆਦਾ ਮੂੰਹ ਵੇਖ ਜਿਵੇਂ ਖੁੱਸੇ ਚ ਪਾਉਣ ਵਾਲਾ ਕਲਬੂਤ ਹੁੰਦਾ, ਤੋ ਮੇਰੀ ਜ਼ਿੰਦਗੀ ਤਬਾਹ ਕਰ ਛੱਡੀ ਦਾਦਾ, ਤੋ ਮੇਰੀਆਂ ਰੜੀਆਂ ਕਾੜ ਛੱਡੀਆਂ, ਆ ਤੈਨੂੰ ਦੋ ਦਾ ਕਿ ਚਿਗਾਲੀਆਂ ਪਵੇਣ, ਆ ਤੈਨੂੰ ਨਾਲ ਬੇ ਦੋ ਸਕ ਦੀ ਘਾਤ ਤੇ ਵੀ ਜਗਾ, ਦਖ ਲਾਲਾ ਤੇਰੀ ਜ਼ਿੰਦਗੀ ਤੇ, ਦਾਦਾ ਤੋ ਮੇਰੀ ਰੜੀ ਫੇਰ ਛੱਡੀ, ਓ ਦਾਦਾ ਤੂੰ ਮੇਰੀ ਰੜੀ ਫੇਰ।
ਜਿੰਨਾ ਗੰਦਾ ਤੇਰਾ ਮੂੰਹ ਤੋਂ ਮੇਰਾ ਦੀ ਗੰਦੇ ਮੂੰਹ ਨਾਲ ਥੁੱਕ ਥੁੱਕ ਕੇ ਮੇਰਾ ਥੁੱਕਾ ਘਰ ਬਾਹਰ ਛੱਡੇ ਥੁੱਕਾ ਨਾਲ ਸੇ ਘਰ ਨੂੰ ਵਿਕਵਾ ਛੱਡੇ ਦਾਦਾ ਜੀ ਜੋ ਜੀ ਤੇਰਾ ਗੰਦਾ ਮੂੰਹ ਹੈ ਉਹ ਰੰਗੇ ਤੋਂ ਮੈਂ ਨਾ ਗੰਦਿਆਈ ਕੀਤੀ ਆ ਮੈਂ ਤੇਰੀ ਲਾਸ਼ ਤੈਨੂੰ ਦਫਨਾਣਾ ਹੀ ਨਹੀਂ ਮੈਂ ਕੁੱਤਿਆਂ ਨੂੰ ਤੇਰੀ ਲਾਸ਼ ਪਾਣੀ ਹੈ ਕੁੱਤੇ ਖਾਸੇ ਤੇਰੀ ਲਾਸ਼ ਸੱਟੋ ਨਿਬਾਰ ਜਾ ਸੱਟੋ ਪੈਟ ਮੈਨੂੰ ਨਹੀਂ ਚਾਹੀਦਾ ਦਾਦਾ ਇਹਨੂੰ ਬਾਹਰ ਸੱਟੋ ਇਹਨੂੰ ਇਹਨੂੰ